ਸ੍ਰੀ ਅਕਾਲ। ਡਾਕਟਰ ਸੰਤੋਖ ਸਿੰਘ ਚੰਡੀਗੜ੍ਹ ਤੋਂ ਬਹੁਤ ਦਿਨੋਂ ਬਾਅਦ ਹਾਜ਼ਰ ਹੋਇਆ ਹੈ ਤੇ ਮੈਨੂੰ ਬਹੁਤ ਡਿਮਾਂਡ ਆ ਰਹੀ ਸੀ। ਲੋਕਾਂ ਨੂੰ ਨੀਂਦ ਨਹੀਂ ਆ ਰਹੀ, ਰਾਤ ਨੂੰ ਨੀਂਦ ਨਹੀਂ ਆਉਂਦੀ ਹੈ ਜਾਂ ਬੇਚੈਨੀ ਹੁੰਦੀ ਹੈ, ਪਾਸੇ ਮਾਰਦੇ ਰਹਿੰਦੇ ਆ ਤੇ ਸੋਚਦੇ ਰਹਿੰਦੇ ਆ ਇੱਧਰ ਉੱਧਰ ਤੇ ਨੀਂਦ ਨਹੀਂ ਆਉਂਦੀ। ਇਹਦਾ ਕਾਰਨ ਕੀ ਹੈ? ਪਹਿਲੇ ਕਾਰਨ ਸੁਣੋ, ਬਾਅਦ ਦੱਸੂਗਾ ਕਿ ਇਹਦਾ ਟ੍ਰੀਟਮੈਂਟ ਜਾਂ ਹੱਲ ਕੀ ਹੈਗਾ ਆਪਣੇ ਸਟਾਈਲ ਦੇ ਨਾਲ। ਤੇ ਜਿਹੜੇ ਦੇਖੋ ਕਾਰਨ ਪਤਾ ਕੀ ਹੈ ਨੀਂਦ ਕਿਉਂ ਨਹੀਂ ਆਉਂਦੀ? ਜੋ ਅਸੀਂ ਦਿਨਚਰਿਆ 'ਚ ਕੰਮ ਕਰਦੇ ਹਾਂ, ਅਸੀਂ ਸਾਨੂੰ ਸੌਣ ਲੱਗੇ ਅਸੀਂ ਉਸ ਤਰੀਕੇ ਦੇ ਨਾਲ ਹੀ ਅਸੀਂ ਸੋ ਜਾਂਦੇ ਹਾਂ। ਤੇ ਆਪਾਂ ਨੂੰ ਚਾਹੀਦਾ ਹੈ ਕਿ ਅਸੀਂ ਦਿਨ 'ਚ ਜੋ ਕਰ ਰਹੇ ਹਾਂ, ਸੌਣ ਤੋਂ ਪਹਿਲੇ ਕੰਮ ਕਰਨ ਤੋਂ ਬਾਅਦ ਤੇ ਅਸੀਂ ਕੁਛ ਨਾ ਕੁਛ ਐਸਾ ਕੰਮ ਕਰੀਏ ਜੋ ਸਾਡੀ ਹੌਬੀ ਹੈ। ਜਿਸ ਤਰ੍ਹਾਂ ਸਟੱਡਿੰਗ, ਕੋਈ ਰੀਡਿੰਗ, ਲਿਸਨਿੰਗ, ਮਿਊਜ਼ਿਕ ਸੁਣਨਾ, ਪਾਠ ਕਰਨਾ, ਕੋਈ ਐਸਾ ਕੰਮ ਕਰੀਏ ਸਾਡੀ ਬੋਡੀ ਨੂੰ ਦੱਸੀਏ ਕਿ ਆਪਾਂ ਸੌਣ ਲੱਗੇ ਹਾਂ। ਆਪਾਂ ਸੌਣ ਵਾਲਾ ਐਸਾ ਬਟਨ ਨਹੀਂ ਨੱਪਦੇ ਸਵਿਚ ਨੱਪਦੇ ਆ, ਔਨ ਆਫ ਕਰਦੇ ਆ ਕਿ ਆਪਾਂ ਲਾਈਟ ਆਫ ਕਰਦੇ ਆ, ਸੌਣ ਲੱਗੇ ਆ ਤੇ ਆਪਾਂ ਲਾਈਟ ਆਫ ਕਰਦੇ ਆ। ਉਸ ਤਰ੍ਹਾਂ ਆਪਾਂ ਦਿਮਾਗ ਨੂੰ ਦੱਸੀਏ ਕਿ ਆਪਾਂ ਸੌਣ ਲੱਗੇ ਆ, ਅਸੀਂ ਪਾਠ ਕਰੀਏ ਜਾਂ ਗਾਣਾ ਕੋਈ ਚੰਗਾ ਅੱਛਾ ਸ਼ਬਦ ਸੁਣੀਏ ਜਾਂ ਗਾਣਾ ਸੁਣ ਲਈਏ ਜਾਂ ਕੋਈ ਰੀਡ ਕਰ ਲਈਏ। ਇੱਕ ਤਾਂ ਮਾਈਂਡ ਨੂੰ ਦੱਸੋ ਕਿ ਆਪਾਂ ਸੌਣ ਲੱਗੇ ਆ। ਤੇ ਇੱਕ ਜਿਹੜੇ ਲੋਕੀ ਜਿਹੜੇ ਦਾਰੂ ਪੀ ਕੇ ਸੌਂਦੇ ਆ, ਉਹਨਾਂ ਨੂੰ ਦਾਰੂ ਸੁਲਾ ਰਹੀ ਹੈ, ਠੀਕ ਹੈ ਜੀ। ਤੇ ਦਾਰੂ ਛੱਡਣਗੇ, ਛੱਡਣੀ ਤਾਂ ਪੈਣੀ ਕਦੀ ਨਾ ਕਦੀ, ਤੇ ਫਿਰ ਉਹ ਨੀਂਦ ਨਹੀਂ ਆਏਗੀ, ਹੈ ਨਾ। ਦਾਰੂ ਦੀ ਆਪਾਂ ਬਿਲਕੁਲ ਹੈਲਪ ਨਹੀਂ ਲੈਣੀ। ਤੇ ਇੱਕ ਆਪਾਂ ਗਲਤੀ ਕਰਦੇ ਹਾਂ ਕਿ ਸੌਣ ਲੱਗੇ ਅਸੀਂ ਚਾਹ ਪੀ ਲੈਂਦੇ ਹਾਂ, ਹੈ ਨਾ, ਕੈਫੀਨ ਵਾਲੀ ਚਾਹ। ਤੇ ਉਹ ਆਪਾਂ ਨਹੀਂ ਕਰਨਾ। ਸਟਿਮੂਲੈਂਟਸ ਨਹੀਂ ਲੈਣੇ ਆਪਾਂ। ਸਟਿਮੂਲੈਂਟਸ ਲਵਾਂਗੇ ਤਾਂ ਆਪਾਂ ਨੂੰ ਨੀਂਦ ਨਹੀਂ ਆਏਗੀ। ਤੇ ਰਾਤੀ ਆਪਾਂ ਆਰਾਮ ਕਰਨਾ ਤੇ ਆਪਾਂ ਆਰਾਮ ਵਾਲੀ ਚੀਜ਼ਾਂ ਆਪਾਂ ਖਾਣੀਆਂ ਜਿਹੜੀ ਸਰੀਰ ਨੂੰ ਜਿਹੜੀ ਆਰਾਮ ਦੇਣ, ਕੂਲ ਕਰਨ। ਤੇ ਹੁਣ ਆਪਾਂ ਇਹਦੇ ਵਿੱਚ ਸਾਡੇ ਦਿਮਾਗ ਦੇ ਵਿੱਚ ਨਾ ਇੱਕ ਕਲੌਕ ਹੁੰਦੀ ਹੈ, ਪੀਨੀਅਲ ਗਲੈਂਡ, ਹੈ ਨਾ। ਪੀਨੀਅਲ ਗਲੈਂਡ ਹੁੰਦਾ ਹੈ ਸਾਡੇ ਦਿਮਾਗ ਦੇ ਵਿੱਚ, ਜਿਹੜਾ ਕਿ ਰਾਤ ਦਾ ਹਨੇਰਾ ਦੇਖ ਕੇ ਉਹ ਮੈਲਾਟੋਨਿਨ ਹਾਰਮੋਨ ਕੱਢਦਾ ਹੈ। ਠੀਕ ਹੈ ਜੀ। ਉਹ ਜਿਹੜਾ ਹਾਰਮੋਨ ਹੈਗਾ ਹੈ, ਉਹ ਆਪਾਂ ਰਾਤ ਨੂੰ ਕੀ ਕਰਦੇ ਹਾਂ ਕਿ ਮੋਬਾਈਲ ਦੇਖ ਲਿਆ, ਆਪਾਂ ਕਦੀ ਨੀਲੀ ਲਾਈਟ ਦੇਖੋ। ਦਿਨੇ ਕੀ ਹੁੰਦਾ ਹੈ ਕਿ ਆਪਾਂ ਅਸਮਾਨ ਦੇਖਦੇ ਹਾਂ, ਲਾਈਟ ਹੁੰਦੀ ਹੈ ਨੀਲੀ, ਹੈ ਨਾ। ਨੀਲੀ ਲਾਈਟ ਦੇ ਨਾਲ ਉਹ ਪੀਨੀਅਲ ਗਲੈਂਡ ਐਕਟੀਵੇਟ ਨਹੀਂ ਹੁੰਦਾ। ਦਿਨ 'ਚ ਆਪਾਂ ਜਿਹੜੀ ਬਲੂ ਸਕਾਈ ਦੇਖਦੇ ਹਾਂ, ਬਲੂ ਚੀਜ਼ਾਂ ਦੇਖਦੇ ਹਾਂ, ਤੇ ਆਪਾਂ ਜਦ ਸੌਣ ਲੱਗੇ ਅਸੀਂ ਜਦ ਮੋਬਾਈਲ ਦੇਖਦੇ ਹਾਂ ਉਹ 'ਚ ਬਲੂ ਲਾਈਟ ਹੁੰਦੀ ਹੈ। ਅਸੀਂ ਟੀਵੀ ਦੇਖਦੇ ਹਾਂ, ਬਲੂ ਲਾਈਟ ਹੁੰਦੀ ਹੈ, ਠੀਕ ਹੈ ਜੀ। ਅਸੀਂ ਆਈਪੈਡ ਜਾਂ ਆਈਪੌਡ ਜਾਂ ਕੁਛ ਵੀ ਆਪਾਂ ਕੰਪਿਊਟਰ ਤੇ ਕੰਮ ਕਰਦੇ ਹਾਂ, ਬਲੂ ਲਾਈਟ ਹੁੰਦੀ ਹੈ। ਅਸੀਂ ਸੌਣ ਲੱਗੇ ਕੰਪਿਊਟਰ ਤੇ ਕੰਮ ਕਰਕੇ ਆਪਾਂ ਲੇਟ ਨਾਈਟ ਨਹੀਂ ਸੌਣਾ, ਠੀਕ ਹੈ ਜੀ। ਉਹ ਦਿਨੇ ਕੰਮ ਬਹੁਤ ਕਰ ਲਿਆ, ਕੰਪਿਊਟਰ ਵਾਲਾ ਕੰਮ ਜਿਹੜਾ ਦਿਨੇ ਹੀ ਕਰੋ, ਰਾਤ ਨੂੰ ਸੌਣ ਲੱਗੇ ਬਿਲਕੁਲ ਨਹੀਂ ਕਰਨਾ। 8 ਵਜੇ ਤੋਂ ਬਾਅਦ ਕੰਪਿਊਟਰ ਨੂੰ ਹੱਥ ਨਹੀਂ ਲਾਣਾ, ਤਾਂ ਹੀ ਨੀਂਦ ਆਣੀ ਹੈ। ਤੇ ਬਲੂ ਲਾਈਟ ਜਿਹੜੀ ਹੈਗੀ ਹੈ ਉਹ ਸਾਡੇ ਮੈਲਾਟੋਨਿਨ ਹਾਰਮੋਨ ਨੂੰ ਰਿਲੀਜ਼ ਕਰਨ ਦੇ ਵਿੱਚ ਇੱਕ ਰੁਕਾਵਟ ਪੈਦਾ ਕਰਦੀ ਹੈ। ਤੇ ਨੈਟ ਤੇ ਸਰਚ ਮਾਰ ਲਓ, ਪੀਨੀਅਲ ਗਲੈਂਡ ਇਨ ਬ੍ਰੇਨ ਸਕ੍ਰੀਟਸ ਮੈਲਾਟੋਨਿਨ ਹਾਰਮੋਨ। ਹੁਣ ਇਹ ਹਾਰਮੋਨ ਬਣਦਾ ਕਿਸ ਤੋਂ ਹੈ? ਇਹਨੂੰ ਚਾਹੀਦਾ ਹੈਗਾ ਖਾਦ। ਉਹ ਖਾਦ ਦਾ ਕੀ ਨਾਮ ਹੈ? ਟ੍ਰਿਪਟੋਫੈਨ ਕਿਥੋਂ ਮਿਲਦੀ ਹੈ? ਦੁੱਧ ਚੋਂ ਤੇ ਆਪਾਂ ਜਦੋਂ ਨੀਂਦ ਨਹੀਂ ਆਉਂਦੀ ਆਪਾਂ ਰਾਤ ਨੂੰ ਦੁੱਧ ਜ਼ਰੂਰ ਪੀਣਾ ਹੈ। ਟ੍ਰਿਪਟੋਫੈਨ ਦੁੱਧ ਚੋਂ ਮਿਲਦਾ ਹੈ। ਤੁਸੀਂ ਦੇਖਿਆ ਹੋਣਾ ਬੱਚੇ ਜਿਹੜੇ ਮਾਂ ਦਾ ਦੁੱਧ ਜਿਹੜਾ ਪੀਂਦੇ, ਚੁੰਘਦੇ ਆ ਤੇ ਅੱਖਾਂ ਬੰਦ ਕਰਕੇ ਚੁੰਘਦੇ ਆ, ਕਦੇ ਖੋਲ੍ਹ ਕੇ ਕੋਈ ਨਹੀਂ ਚੁੰਘਦਾ, ਕਿਉਂਕਿ ਉਹ ਟ੍ਰਿਪਟੋਫੈਨ ਕਾਫੀ ਹੁੰਦਾ ਹੈ ਉਹਦੇ ਵਿੱਚ। ਤੇ ਇਸੇ ਤਰੀਕੇ ਦੇ ਨਾਲ ਅਸੀਂ ਅਗਰ ਆਪਾਂ ਨੋਰਮਲ ਦੁੱਧ ਵੀ ਪੀਵਾਂਗੇ ਰਾਤ ਨੂੰ ਤੇ ਉਹਦੇ ਵਿੱਚ ਟ੍ਰਿਪਟੋਫੈਨ ਹੁੰਦਾ ਹੈ। ਤੇ ਉਹਦੇ ਵਿੱਚ ਗੁੱਡ ਕੁਆਲਿਟੀ ਆਫ ਆਪਾਂ ਹਲਦੀ ਪਾ ਕੇ ਥੋੜੀ ਹਾਫ ਚਮਚ ਉਹ ਆਪਾਂ ਪੀ ਸਕਦੇ ਹਾਂ। ਉਹਨਾਂ ਨੂੰ ਸਾਨੂੰ ਨੀਂਦ ਬਹੁਤ ਚੰਗੀ ਆ ਜਾਂਦੀ ਹੈ। ਇੱਕ ਆਪਾਂ ਕੀ ਕਰਦੇ ਆ, ਸਮਟਾਈਮਸ ਜਿਹੜਾ ਆਪਾਂ ਖਾਣਾ ਖਾਧਾ ਤੇ ਆਪਾਂ ਨਾਲ ਹੀ ਸੋ ਜਾਂਦੇ ਹਾਂ, ਉਹ ਕੰਮ ਨਹੀਂ ਕਰਨਾ। ਤੁਸੀਂ ਖਾਣਾ ਖਾ ਕੇ ਆਪਾਂ ਅੱਧਾ ਘੰਟਾ ਸੈਰ ਕਰਨੀ ਹੈ। ਸੈਰ ਕਰਨ ਤੋਂ ਬਾਅਦ ਅਸੀਂ ਸੋਣਾ ਹੈ। ਕਿਉਂ ਸੋਣਾ ਹੈ? ਕਿਉਂਕਿ ਅੱਧਾ ਘੰਟਾ ਕਿਉਂ ਆਪਾਂ ਬਾਅਦ ਸੋਣਾ ਹੈ? ਕਿਉਂਕਿ ਅੱਧਾ ਘੰਟਾ ਪੌਣਾ ਘੰਟਾ ਟਾਈਮ ਲੱਗਦਾ ਹੈ ਖਾਣੇ ਨੂੰ ਢਿੱਡ ਚੋਂ ਇੰਟੈਸਟਾਈਨ ਦੇ ਵਿੱਚ ਆਉਣ ਦੇ ਵਿੱਚ। ਇਹ ਸਿੱਧੀ ਜਿਹੜੀ ਆਪਾਂ ਰੋਟੀ ਖਾਂਦੇ ਆ ਨਾ ਸਟਮਕ ਜਾ ਕੇ, ਇਹ ਸਿੱਧੀ ਅੱਗੇ ਇੰਟੈਸਟਾਈਨ 'ਚ ਚਲੀ ਜਾਂਦੀ। ਇਹ ਸਟਮਕ ਜਾ ਕੇ ਐਸਿਡ ਨਿਕਲਦਾ ਹੈ, ਉਹਦਾ ਪ੍ਰੋਪਰ ਉਹਦੀ ਜਿਹੜੀ ਐਸਿਡਿਟੀ ਦੇ ਨਾਲ ਉਹਦੀ ਢਾਪਨ ਹੁੰਦੀ ਹੈ ਖਾਣੇ ਦੀ ਤੇ ਉਹ 30 ਮਿੰਟ ਜਾਂ 45 ਮਿੰਟ ਲੱਗਦਾ ਹੈ। ਇਸ ਕਰਕੇ ਖਾਣਾ ਖਾਣ ਤੋਂ ਬਾਅਦ 45 ਮਿੰਟ ਦੇ ਬਾਅਦ ਸੋਣਾ ਚਾਹੀਦਾ ਹੈ।
ਜਲਦੀ ਸੋਵਾਂਗੇ ਤੇ ਆਪਾਂ ਫਿਰ ਐਸਿਡਿਟੀ ਬਣ ਜਾਏਗੀ, ਖਾਣਾ ਹਜਮ ਨਹੀਂ ਹੋਏਗਾ। ਤੇ ਹੋਰ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਰਾਤ ਨੂੰ ਅਸੀਂ ਸੌਣ ਤੇ ਟਾਈਮ ਨਾ ਘਰ ਦੇ ਵਿੱਚ ਮਾਹੌਲ ਚੰਗਾ ਰੱਖੀਏ, ਹੈ ਨਾ। ਘਰ 'ਚ ਜਿਸ ਤਰ੍ਹਾਂ ਫੇਰੀ ਲਾਈਟਸ ਆਉਂਦੀਆਂ ਨੇ, ਅੱਛੀਆਂ ਲਾਈਟਸ ਆਉਂਦੀਆਂ ਨੇ, ਹਲਕੀਆਂ ਹਲਕੀਆਂ ਲਾਈਟਸ ਆਉਂਦੀਆਂ ਨੇ, ਵਾਈਟ ਲਾਈਟ ਹੋ ਗਈ ਤੇ ਪਿੰਕ ਲਾਈਟ ਹੋ ਗਈ, ਤੇ ਇਹ ਬਲੂ ਲਾਈਟ ਵੀ ਆਪਾਂ ਬਹੁਤ ਡਿਮ ਜੀ ਜਿਹੜੀ ਹੁੰਦੀ ਹੈ ਉਹ ਵੀ ਆਪਾਂ ਲਾ ਕੇ ਸੋ ਸਕਦੇ ਹਾਂ। ਤੇ ਆਪਾਂ ਮਾਹੌਲ ਚੰਗਾ ਬਣਾ ਕੇ ਰੱਖੀਏ, ਐਟਮੋਸਫੇਅਰ ਚੰਗਾ ਹੋਣਾ ਚਾਹੀਦਾ ਹੈ। ਤੇ ਨੰਬਰ 2 ਦੇ ਵਿੱਚ ਜਿਹੜੀ ਗੱਲ ਆਉਂਦੀ ਹੈ ਕੋਕੋਨਟ ਵਾਟਰ, ਆਪਾਂ ਸਵੇਰੇ ਸਵੇਰੇ ਸਾਰੇ ਪੀਂਦੇ ਹਾਂ ਜਿਮ ਤੋਂ ਬਾਅਦ। ਕੋਕੋਨਟ ਵਾਟਰ ਤੁਸੀਂ ਸ਼ਾਮ ਨੂੰ ਪੀਓਗੇ, ਉਹਦੇ ਵਿੱਚ ਮਿਲਦਾ ਹੈ ਮੈਗਨੀਸ਼ੀਅਮ ਤੇ ਪੋਟਾਸ਼ੀਅਮ, ਜਿਹੜਾ ਕਿ ਮਸਲ ਨੂੰ ਰਿਲੈਕਸ ਕਰਦਾ ਹੈ, ਮਸਲ ਨੂੰ ਰਿਲੈਕਸ ਕਰਦਾ ਹੈ। ਇਹ ਸੂਦਿੰਗ ਇਫੈਕਟ ਦਿੰਦਾ ਹੈ, ਤੇ ਸੂਦਿੰਗ ਇਫੈਕਟ ਦਿੰਦਾ ਹੈ। ਤੇ ਇਹਦੇ ਵਿੱਚ ਵਿਟਾਮਿਨ B1 ਵੀ ਮਿਲਦਾ ਹੈ, B1 ਥਾਇਆਮੀਨ, ਜੋ ਕਿ ਸਲੀਪ ਇੰਡਿਊਸ ਕਰਨ ਦੇ ਵਿੱਚ ਇਹ ਹੈਲਪ ਕਰਦਾ ਹੈ। ਤੇ ਇਸ ਕਰਕੇ ਕੋਕੋਨਟ ਵਾਟਰ ਅਗਰ ਆਪਾਂ ਰਾਤ ਨੂੰ ਪੀ ਕੇ ਸੋਈਏ ਤੇ ਇਹ ਸਲੀਪ ਦੇ ਵਿੱਚ ਹੈਲਪ ਕਰਦਾ ਹੈ। ਇੱਕ ਅਸ਼ਵਗੰਧਾ, ਅਸ਼ਵਗੰਧਾ ਦੇ ਕੈਪਸੂਲਸ ਜਾਂ ਅਰਕ ਜਿਹੜੇ ਜੜ੍ਹਾਂ ਦੇ ਵਿੱਚੋਂ ਦੀ ਐਕਸਟ੍ਰੈਕਟ ਨਿਕਲਦਾ ਹੈ, ਕਈ ਚੀਜ਼ਾਂ ਅਵੇਲੇਬਲ ਹੈਗੀਆਂ ਮਾਰਕੀਟ ਦੇ ਵਿੱਚ, ਤੇ ਹਰਬਲ ਚੀਜ਼ਾਂ ਨੇ, ਇਹ ਅਲਾਉਡ ਨੇ, ਕੋਈ ਚੱਕਰ ਨਹੀਂ ਹੈ। ਆਪਾਂ ਕਿਹੜਾ ਕੋਈ ਦਵਾਈ ਖਾ ਰਹੇ ਹਾਂ, ਹੈ ਨਾ। ਦਵਾਈ ਇਹ ਹਰਬਲ ਚੀਜ਼ਾਂ ਨੇ, ਅੱਛੀ ਚੀਜ਼ਾਂ ਦੀ ਲਓ। ਅਸ਼ਵਗੰਧਾ ਅਸੀਂ ਰਾਤ ਨੂੰ ਇੱਕ ਸਟ੍ਰੈਸ ਬਸਟਰ ਹੈਗੀ ਹੈ, ਇਹ ਵੀ ਆਪਾਂ ਰਾਤ ਨੂੰ ਖਾ ਕੇ ਨੀਂਦ ਲੈ ਸਕਦੇ ਹਾਂ। ਇੱਕ ਹੁੰਦੀ ਹੈ ਕੈਮੋਮਾਈਲ ਟੀ, ਹੈ ਨਾ, ਕੈਮੋਮਾਈਲ ਟੀ। ਮੈਂ ਕਹਿੰਦਾ ਚਾਹ ਨਹੀਂ ਪੀਣੀ ਜਿਹੜੀ ਕੈਫੀਨ ਵਾਲੀ ਹੁੰਦੀ ਹੈ, ਕੈਫੀਨ ਵਾਲੀ ਚਾਹ ਪੀਆਂਗੇ ਸਟਿਮੂਲੇਟ ਹੁੰਦੀ ਹੈ। ਕੈਮੋਮਾਈਲ ਟੀ ਇੱਕ ਫਲਾਵਰ ਹੈ, ਉਹਦੀ ਚਾਹ ਬਣਦੀ ਹੈ, ਜੋ ਕਿ ਸਾਡੇ ਦਿਮਾਗ ਨੂੰ ਸ਼ਾਂਤ ਕਰਦੀ ਹੈ, ਸਾਡੇ ਦਿਮਾਗ ਦੇ ਵਿੱਚ ਉਹ ਸ਼ਾਂਤੀ ਲੈ ਕੇ ਆਉਂਦੀ ਹੈ, ਤੇ ਆਪਾਂ ਉਹਨੂੰ ਪੀ ਸਕਦੇ ਹਾਂ। ਤੇ ਉਹਦੇ ਨਾਲ ਸਾਡਾ ਦਿਮਾਗ ਦਾ ਸਟ੍ਰੈਸ ਲੈਵਲ ਹੈਗਾ ਉਹ ਬਹੁਤ ਜ਼ਿਆਦਾ ਘਟ ਜਾਂਦਾ ਹੈ। ਆਪਾਂ ਮਤਲਬ ਨਟਸ਼ੈਲ 'ਚ ਗੱਲ ਕਰੀਏ, ਆਪਾਂ ਕੰਮ ਜੋ ਦਿਨ 'ਚ ਕਰਦੇ ਹਾਂ, ਉਸ ਤੋਂ ਬਾਅਦ ਸੌਣ ਤੋਂ ਪਹਿਲੇ ਅਸੀਂ ਬੋਡੀ ਨੂੰ ਦੱਸਣਾ ਹੈ ਕਿ ਆਪਾਂ ਹੁਣ ਸੌਣ ਲੱਗੇ ਹਾਂ, ਰੀਡਿੰਗ ਦੇ ਨਾਲ, ਲਿਸਨਿੰਗ ਦੇ ਨਾਲ, ਪਾਠ ਕਰਨ ਦੇ ਨਾਲ। ਉਸ ਤੋਂ ਬਾਅਦ ਆਪਾਂ ਜਿਹੜਾ ਡਾਈਟ ਲੈਣੀ ਹੈ ਉਹ ਤੁਹਾਨੂੰ ਦੱਸਦਾ ਹੈ, ਕੋਕੋਨਟ ਵਾਟਰ ਜਾਂ ਦੁੱਧ ਪੀ ਲਓ, ਜਾਂ ਕੈਮੋਮਾਈਲ ਟੀ ਪੀ ਲਓ, ਮਾਰਕੀਟ ਤੋਂ ਮਿਲ ਜਾਂਦੀ ਹੈ, ਜਾਂ ਅਸ਼ਵਗੰਧਾ ਦੇ ਕੈਪਸੂਲ ਖਾ ਲਓ। ਤੇ ਇਹ ਨੈਚੁਰਲ ਚੀਜ਼ਾਂ ਹੈਗੀਆਂ, ਇਹ ਤੁਹਾਨੂੰ ਇਹ ਅੱਛੀ ਸਲੀਪ ਦੇਣਗੀਆਂ। ਜਾਂ ਅੱਛੀ ਸਲੀਪ ਆਏਗੀ, ਸਵੇਰੇ ਆਪਾਂ ਫਰੈਸ਼ ਉਠਾਂਗੇ ਤੇ ਕੰਮ ਦੁਬਾਰਾ ਕਰਾਂਗੇ। ਰਾਤ ਨੂੰ ਦੇਖੋ, ਆਪਾਂ ਮਾਈਂਡ ਨੂੰ ਜ਼ਰੂਰ ਦੱਸਣਾ ਹੈ ਕਿ ਆਪਾਂ ਹੁਣ ਸੌਣ ਲੱਗੇ ਹਾਂ, ਇੰਡੀਕੇਸ਼ਨ ਦੇਣੀ ਹੈ, ਬੋਡੀ ਨਾਲ ਗੱਲਬਾਤ ਕਰੋ ਆਪਣੀ ਬੋਡੀ ਦੇ ਨਾਲ, ਹੈ ਨਾ। ਚੰਗਾ ਜੀ, ਇੰਨਾ ਹੀ ਕਾਫੀ ਅੱਜ ਵਾਸਤੇ। ਚੰਡੀਗੜ੍ਹ ਤੋਂ ਡਾਕਟਰ ਸੰਤੋਖ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ।